ਬਈ ਇੱਥੇ ਖਲੋਤਾ ਰਹਾਂ। ਹੋਰ ਕਿੱਥੇ ਖਲੋ ਕੇ ਬਣਾਉਣੀ? ਨਹੀਂ ਮੈਂ ਕਿਹਾ ਕਿਤੇ ਸਾਈਡ ਨੂੰ ਵੀ ਹੋਣਾ ਨਹੀਂ ਸੀ। ਨਹੀਂ ਸਿੱਧਾ ਇੱਥੇ ਖਲੋ ਕੇ ਬਣਾਈ ਜਾ। ਵੀਡੀਓ ਬਣਾ ਕੇ ਤੈਨੂੰ ਮੈਂ ਇੱਕ ਗੱਲ ਦੱਸਦਾ ਜੇ ਤੂੰ ਕਰੇ ਤੇ। ਉਹ ਬੱਕਰਾ ਜੁੜਿਆ ਈ। ਬੱਕਰੇ ਨੇ ਇੰਝ ਹੀ ਕੀ ਤੈਨੂੰ ਮੱਖੀ ਤੰਗ ਕਰਦੀ ਏ? ਲੈ ਧਾਰ ਤੋਂ ਲੈਣੀ ਨਹੀਂ। ਚੱਲ ਓਕੇ ਕਰ ਦੇ।